ਹੁਸ਼ਿਆਰਪੁਰ ਦੇ ਵਿੱਚ ਇੱਕ ਗਰੀਬ ਨੂੰ ਠੱਗਾਂ ਨੇ ਆਪਣਾ ਨਿਸ਼ਾਨਾ ਬਣਾਇਆ ਹੈ। ਏਟੀਐਮ ਬਦਲ ਕੇ ਕਰੀਬ 1,50,000 ਦੀ ਨਗਦੀ ਤੇ ਆਪਣਾ ਹੱਥ ਸਾਫ ਕਰ ਦਿੱਤਾ ਹੈ। ਰਹਿੰਦੀ ਖੁੰਦੀ ਕਸਰ ਪੁਲਿਸ ਨੇ ਪੂਰੀ ਕਰ ਦਿੱਤੀ ਹੈ। ਸਬੂਤ ਹੋਣ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਅਜੇ ਤੱਕ ਦੋਸ਼ੀ ਨਹੀਂ ਲੱਗੇ। ਪੀੜਤ ਅਜੇ ਵੀ ਥਾਣਿਆਂ ਦੇ ਚੱਕਰ ਲਗਾ ਰਿਹਾ ਹੈ। ਮਾਮਲਾ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਧਰਮਪਾਲ ਨੂੰ ਆਪਣੀ ਮਿਹਨਤ ਦੀ ਕਮਾਈ ਤੋਂ ਹੱਥ ਧੋਣੇ ਪਏ। ਦਰਅਸਲ ਜਿਵੇਂ ਹੀ ਉਹ ਬੈਂਕ ਦੇ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਗਿਆ ਤਾਂ ਉੱਥੇ ਮੌਜੂਦ ਪਹਿਲੇ ਤੋਂ ਹੀ ਇੱਕ ਆਦਮੀ ਨੇ ਕਾਰਡ ਬੜੀ ਹੁਸ਼ਿਆਰੀ ਦੇ ਨਾਲ ਬਦਲ ਦਿੱਤਾ। ਕੁਝ ਘੰਟਿਆਂ ਦੇ ਅੰਦਰ ਹੀ ਕਰੀਬ 1,50,000 ਦੀ ਨਗਦੀ ਤੇ ਹੱਥ ਸਾਫ ਕਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਇਸ ਵਾਰਦਾਤ ਨੂੰ ਉਦੋਂ ਅੰਜਾਮ ਦਿੱਤਾ ਗਿਆ ਜਦ ਬੈਂਕ ਬੰਦ ਹੋ ਚੁੱਕੇ ਸਨ ਤਾਂ ਜੋ ਪੀੜਤ ਬੈਂਕ ਦੇ ਨਾਲ ਸੰਪਰਕ ਨਾ ਕਰ ਸਕੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਰਹਿੰਦੀ ਕਸਰ ਪੁਲਿਸ ਨੇ ਪੂਰੀ ਕਰ ਦਿੱਤੀ ਹੈ। 6 ਮਹੀਨੇ ਬੀਤ ਚੁੱਕੇ ਨੇ ਪਰ ਪੁਲਿਸ ਦੇ ਵੱਲੋਂ ਅਜੇ ਤੱਕ ਦੋਸ਼ੀ ਨਹੀਂ ਫੜਿਆ ਗਿਆ। 1 ਮਹੀਨੇ ਬਾਅਦ FIR ਕੱਟ ਕੇ ਪੁਲਿਸ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ। ਪੁਲਿਸ ਅਜੇ ਵੀ ਮਾਮਲੇ ਦੀ ਜਾਂਚ ਪੜਤਾਲ ਕਰਨ ਦੀ ਗੱਲ ਆਖ ਰਹੀ ਹੈ। ਜ਼ਿਕਰਯੋਗ ਹੈ ਕਿ ਜੇ ਪੁਲਿਸ ਨੇ ਸਮਾਂ ਰਹਿੰਦੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਦੋਸ਼ੀ ਸਲਾਖਾਂ ਦੇ ਪਿੱਛੇ ਹੁੰਦਾ ਅਤੇ ਪੀੜਤ ਨੂੰ ਇਨਸਾਫ ਦੇ ਲਈ ਇਵੇਂ ਦਰ ਦਰ ਦੀਆਂ ਠੋਕਰਾਂ ਨਹੀਂ ਖਾਣੇ ਪੈਂਦੀਆਂ। ਮੇਰੇ ਨਾਲ ਸਰ ਇੱਦਾਂ ਹੋਇਆ ਕਿ 7ਵਾਂ ਮਹੀਨਾ ਸੀਗਾ ਤੇ 19 ਤਰੀਕ ਸੀਗੀ। ਮੈਂ ਸ਼ਾਮ ਨੂੰ ਮੇਰੀ ਬੇਟੀ ਨੂੰ ਇੱਕ ਕਿਤਾਬ ਚਾਹੀਦੀ ਸੀ। ਮੈਂ ਉਹਦੇ ਵਾਸਤੇ ਕਿਤਾਬ ਲੈਣ ਵਾਸਤੇ 2,000 ਰੁਪਇਆ ਕਢਾਇਆ, ਲੇਕਿਨ ਉਹ ਬੰਦਾ ਠੱਗ ਟਾਈਪ ਜਿਹੜਾ ਸੀ ਉਹ ਬਾਹਰ ਖੜਾ ਸੀ ਏਟੀਐਮ 'ਚ। ਉਹ ਕਹਿੰਦਾ ਕਿ ਏਟੀਐਮ 'ਚ ਪੈਸੇ ਫਸ ਜਾਂਦੇ ਆ, ਲੋਕਾਂ ਦੇ ਕਾਰਡ ਫਸ ਜਾਂਦੇ ਆ। ਇਸ ਤਰ੍ਹਾਂ ਹੀ ਕਰਦਾ ਕਰਦਾ ਮੈਂ ਆਪਣਾ ਪੈਸੇ ਕਢਾ ਰਿਹਾ ਸੀ, ਉਹ ਮੇਰੇ ਪਿੱਛੇ ਬੈਕ ਸਾਈਡ 'ਤੇ ਆਇਆ। ਆਣ ਕੇ ਇਹ ਨਹੀਂ ਪਤਾ ਕਿਹੜੇ ਵੇਲੇ ਉਹਨੇ ਏਟੀਐਮ ਦੇ ਵਿੱਚੋਂ ਮੇਰਾ ਕਾਰਡ ਕੱਢ ਕੇ ਆਪਣਾ ਕੋਈ ਦੂਸਰਾ ਉਡਾਤਾ ਅਤੇ ਮੈਂ ਆਪਣੇ ਪੈਸੇ ਲਏ। ਮੈਨੂੰ ਖਿਆਲ ਨਹੀਂ ਇਸ ਤਰੀਕੇ ਦਾ ਕੀ ਹੋਇਆ ਕੀ ਨਹੀਂ। ਮੈਂ ਆਪਣਾ ਉਹੀ ਏਟੀਐਮ ਸਮਝ ਕੇ ਮੈਂ ਚਲੋ ਚਲਾ ਗਿਆ ਘਰ। ਦੂਸਰੇ ਦਿਨ ਮੈਂ ਕੰਮ 'ਤੇ ਚਲਾ ਜਾਂਦਾ ਤਾਂ ਮੈਨੂੰ ਮੈਸੇਜ ਆਉਂਦੇ ਸਾਰੇ ਯਕਦਮ, ਜਿੱਦਾਂ ਮੇਰੇ ਪੈਰਾਂ ਥੱਲੇ ਉਹ ਮਿੱਟੀ ਨਿਕਲ ਗਈ ਉਸ ਵੇਲੇ ਜੀ, ਭੱਜਣ ਨੂੰ ਰਸਤਾ ਨਹੀਂ ਸੀ। ਫਿਰ ਉਸ ਵੇਲੇ ਜੇ ਮੈਂ ਲਾਗੇ ਵੀ ਕਿਤੇ ਜਾਂਦਾ ਤਾਂ ਕੋਈ ਬੈਂਕ ਨਹੀਂ ਖੁੱਲ੍ਹੀ ਹੁੰਦੀ 10 ਵਜੇ ਤੋਂ ਪਹਿਲੇ। ਫਿਰ ਮੈਂ ਪਿੰਡ ਵਾਲੀ ਬੈਂਕ 'ਚ ਹੀ ਆਇਆ ਅਤੇ ਉਹਨਾਂ ਨੂੰ ਜਿੱਦਾਂ ਹੀ ਆਣ ਕੇ ਦੱਸਿਆ, ਉਹਨਾਂ ਨੇ ਦੱਸਿਆ ਭਾਈ ਤੇਰਾ ਤਾਂ ਕੰਮ ਕਰਤਾ ਹੈ। ਕਿੰਨੇ ਪੈਸੇ ਉਹਦੇ ਵਿੱਚੋਂ ਜੀ? 1,50,000 ਰੁਪਈਆ ਜੀ। ਕਿੱਥੇ ਕਿੱਥੇ ਖਰੀਦਦਾਰੀ ਕੀਤੀ ਉਹਨੇ? ਉਹਨੇ ਜੀ ਦੇਖੋ ਆਪਣੇ 40,000 ਰੁਪਈਆ ਤਾਂ ਮੇਰਾ ਇੱਥੇ ਦਸੂਹੇ 'ਚੋਂ ਹੀ ਰੇਲਵੇ ਸਟੇਸ਼ਨ ਦਾ ਏਟੀਐਮ ਹੈਗਾ ਉੱਥੋਂ ਕਢਾਇਆ। ਉਸ ਤੋਂ ਬਾਅਦ ਉਹ ਜਲੰਧਰ ਚਲਾ ਜਾਂਦਾ, ਨਕੋਦਰ ਦੀ ਬੈਂਕ ਹੈਗੀ ਆ ਜੀ, ਉੱਥੋਂ ਕਢਾਇਆ ਉਹਨੇ ਪੈਸਾ 40,000। 4 ਵਾਰੀ 10,000 ਕਢਾਇਆ। ਉਸ ਤੋਂ ਬਾਅਦ ਉਹ ਨਿਕਲ ਤੁਰਦਾ ਹੈਗਾ ਜਲੰਧਰ ਤੋਂ ਗਾੜੀ, ਉਹ ਕੋਈ ਆਪਣੇ ਅਮਰ ਫਿਲਿੰਗ ਸਟੇਸ਼ਨ ਆਉਂਦਾ, 20,000 ਦਾ 2 ਵਾਰੀ ਉੱਥੋਂ ਪਤਾ ਨਹੀਂ ਤੇਲ ਪਾਉਂਦਾ ਜਾਂ ਪੈਸੇ ਲੈਂਦਾ। ਉਸ ਤੋਂ ਬਾਅਦ ਉਹ ਉਸ ਤੋਂ ਅੱਗੇ ਫਿਰ ਚਲਾ ਜਾਂਦਾ, 30,000 ਦਾ ਉੱਥੇ ਉਹ ਤੇਲ ਪਵਾ ਰਿਹਾ ਜਾਂ ਪੈਸੇ ਲੈ ਰਿਹਾ। ਤੁਸੀਂ ਇਸ ਦੀ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ? ਮੈਂ ਸਰ ਉਸੇ ਦਿਨ ਹੀ ਐਪਲੀਕੇਸ਼ਨ ਦਿੱਤੀ ਪੁਲਿਸ ਨੂੰ ਆਣ ਕੇ। ਪਹਿਲੇ ਮੈਂ ਬੈਂਕ ਵਾਲਿਆਂ ਕੋਲ ਗਿਆ, ਬੈਂਕ ਤੋਂ ਉਹਨਾਂ ਨੇ ਅਕਾਊਂਟ ਮੇਰਾ ਬੰਦ ਕਰਕੇ ਨਾਲ ਹੀ ਕਹਿੰਦੇ ਕਿ ਤੂੰ ਉੱਥੇ ਚਲਾ ਜਾ ਬੈਂਕ ਦੇ ਆਪਣੇ ਥਾਣੇ ਦੇ ਵਿੱਚ। ਮੈਂ ਥਾਣੇ 'ਚ ਉਸੇ ਦਿਨ ਹੀ ਐਪਲੀਕੇਸ਼ਨ ਦਿੱਤੀ ਆ ਅਤੇ ਉਸ ਤੋਂ ਬਾਅਦ ਕਿ ਉਹਨਾਂ ਨੇ 1 ਮਹੀਨੇ ਬਾਅਦ ਮੇਰੀ ਇਹ FIR ਲਾਂਚ ਕੀਤੀ ਆ। ਅਤੇ ਪਹਿਲੇ ਤਾਂ ਉੱਦਾਂ ਹੀ ਰੱਖਿਆ ਕਿ ਪਤਾ ਨਹੀਂ ਕੋਈ ਬੰਦਾ ਫੜ ਹੁੰਦਾ ਜਾਂ ਨਹੀਂ ਫੜ ਹੁੰਦਾ, ਇਹ ਨਹੀਂ ਪਤਾ ਜੀ, ਉਹਨਾਂ ਨੂੰ ਪਤਾ। ਕਿੰਨਾ ਚਿਰ ਤੁਹਾਨੂੰ ਘੁੰਮਦੇ? ਮੈਨੂੰ ਤਾਂ 7ਵੇਂ ਮਹੀਨੇ ਦਾ ਜੀ, ਅੱਜ ਦੇਖ ਲਓ ਕਿੰਨਾ ਟਾਈਮ ਹੋ ਗਿਆ। ਅਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਆ? ਪੁਲਿਸ ਵਾਲੇ ਹਜੇ ਤਾਂ ਵੀ ਇਹੀ ਕਹਿ ਰਹੇ ਜੀ, ਕੋਈ ਨਹੀਂ, ਦੇਖਦੇ ਹਾਂ ਜੀ ਆ ਜੀ ਕੰਮ। ਅਤੇ ਜਿਹੜਾ ਬੰਦੇ ਨੂੰ ਮੇਰਾ ਕੇਸ ਦਾ ਦਿੱਤਾ ਹੈ, ਹੈਂਡਓਵਰ ਕੀਤਾ ਕੇਸ, ਉਹ ਬੰਦੇ ਨੂੰ ਉਹ ਟ੍ਰੇਨਿੰਗ 'ਤੇ ਚੱਲ ਗਿਆ। ਉਹ ਕਹਿੰਦਾ ਮੈਂ 3 ਮਹੀਨੇ ਆਉਣਾ ਨਹੀਂ, ਉਹਨੂੰ ਪਰਸੋਂ ਚੌਥ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਮੈਂ 3 ਮਹੀਨੇ ਆਉਣਾ ਨਹੀਂ, ਮੇਰਾ ਜਿਹੜਾ ਕੇਸ ਹੈਗਾ ਕਹਿੰਦਾ ਤੇਰਾ ਮੁਨਸ਼ੀ ਨੂੰ ਮੈਂ ਕਾਗਜ਼ ਦੇ ਆਇਆ। ਤੁਹਾਡੇ ਕੋਲ ਪੂਰੇ ਐਵੀਡੈਂਸ ਹੈਗੇ ਆ, ਚਾਹੁਣ ਜੇ ਪੁਲਿਸ ਚਾਹੇ ਤਾਂ ਬੰਦਾ ਟ੍ਰੇਸ ਹੋ ਸਕਦਾ? ਬਿਲਕੁਲ ਹੋ ਸਕਦਾ ਸਰ, ਜਾ ਕੇ ਕਿਉਂ ਨਹੀਂ, ਤੁਸੀਂ ਕੁਛ ਵੀ ਨਹੀਂ, ਚਲੋ ਉੱਦਾਂ ਤਾਂ ਏਟੀਐਮ ਤੋਂ ਬੰਦਾ ਕਰ ਗਿਆ ਜੋ ਕੁਛ ਕਰ ਗਿਆ, ਲੇਕਿਨ ਪੈਟਰੋਲ ਪੰਪ ਵਾਲਿਆਂ ਦੀ ਉੱਤੇ ਐਡਰੈਸ ਆ ਜਾਣਾ, ID ਤਾਂ ਆਈ ਆ ਉਹਨਾਂ ਦੀ, ਬੈਂਕ ਦੀ ਕਾਪੀ ਦੇ ਉੱਤੇ ID ਆ ਰਹੀ ਆ ਕਿ ਇਸ ਬੰਦੇ ਨੂੰ ਇਸ ਖਾਤੇ 'ਚੋਂ ਪੈਸੇ ਦੇ ਦਿੱਤੇ ਜਾਂਦੇ ਜਾਂ ਕਿੱਦਾਂ ਵੀ ਆ। ਅਤੇ ਉਹ ਉਹਨਾਂ ਨੂੰ ਪੈਟਰੋਲ ਪੰਪ ਵਾਲਿਆਂ ਨੂੰ ਪੁੱਛਿਆ ਜਾਵੇ ਭਾਈ ਤੁਸੀਂ ਕਿਸ ਬਿਹੇਵ 'ਤੇ ਇਸ ਬੰਦੇ ਨਾਲ ਇੰਨਾ ਲੈਣ ਦੇਣ ਕੀਤਾ। ਲੇਬਰ ਵਾਲਾ ਬੰਦਾ, ਮੈਂ ਤਾਂ ਇੱਕ ਦਿਹਾੜੀ ਵੀ ਟੁੱਟੀ ਹੈ ਤਾਂ ਸਾਡੇ ਵਾਸਤੇ ਉਹੀ ਅਸੀਂ ਕਮਾਉਣਾ ਅਤੇ ਉਹੀ ਖਾਣਾ ਜੀ। ਅਤੇ ਬਸ ਪੁਲਿਸ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਆ ਸਰ, ਅਸੀਂ ਤਾਂ ਉਹੀ ਆ ਵੀ ਜਾ ਕੇ ਹਾਂਜੀ ਸਾਹਿਬ ਹੀ ਕਰ ਸਕਦੇ ਹਾਂ ਜੀ। ਜਿਨ੍ਹਾਂ ਦੇ ਬਿਆਨਾਂ 'ਤੇ ਇੱਕ ਪਰਚਾ ਦਰਜ ਹੋਇਆ ਸੀ, ਜਿਨ੍ਹਾਂ ਦਾ ATM ਦਾ ਫਰੋਡ ਕਰਕੇ 1,48,000 ਰੁਪਏ ਤਕਰੀਬਨ 1,50,000 ਰੁਪਏ ਉਹਨਾਂ ਦੇ ਅਕਾਊਂਟ 'ਚੋਂ ਕਿਸੇ ਨੂੰ ਧੋਖੇ ਨਾਲ ਕਢਵਾ ਲਿਆ ਸੀ, ਜਿਹਦੇ 137 ਨੰਬਰ FIR ਦਰਜ ਆਲਰੇਡੀ ਹੋ ਚੁੱਕੀ ਆ। ਇਸ ਦੇ ਸੰਬੰਧ 'ਚ ਤਫਤੀਸ਼ ਚੱਲ ਰਹੀ ਆ। ਕੁਛ ਸਾਨੂੰ ਜਾਣਕਾਰੀ ਮਿਲੀ ਅੱਗੇ ਉਹ ਪੈਟਰੋਲ ਪੰਪ 'ਤੇ ATM ਯੂਜ਼ ਹੋਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਇਸ ਦੇ ਸੰਬੰਧ 'ਚ ਅਸੀਂ ਕੁਛ ਬੰਦੇ ਵੀ ਫੜੇ ਸੀ, ਕੁਛ ਲਾਸਟ ਟਾਈਮ ਜਿਹੜੇ ATM ਸਵੈਪ ਮਸ਼ੀਨ ਨਾਲ ਯੂਜ਼ ਕਰਦੇ ਸੀ ਨਵੇਂ ਏਟੀਐਮ ਕਲੋਨ ਕਰਕੇ, ਉਹਨਾਂ ਤੋਂ ਵੈਰੀਫਾਈ ਕੀਤਾ। ਇਸ ਦੇ ਰਿਗਾਰਡਿੰਗ ਮੋਹਾਲੀ ਵੀ ਕੁਛ ਬੰਦੇ ਅਰੈਸਟ ਹੋਏ ਸੀਗੇ ਜਿਹੜੇ ਇੱਦਾਂ ਦੇ ਫਰੋਡਸ ਕਰਦੇ ਸੀ, ਉਹ ਵੀ ਵੈਰੀਫਾਈ ਕਰਦੇ। ਅੱਗੇ ਤਫਤੀਸ਼ ਚੱਲ ਰਹੀ ਆ, ਫਰਦਰ ਜੋ ਵੀ ਚੀਜ਼ ਸਾਹਮਣੇ ਆਊਗੀ ਅਕੋਰਡਿੰਗਲੀ ਤੁਹਾਨੂੰ ਦੱਸ ਦਿੱਤਾ ਜਾਊਗਾ। ਹੁਸ਼ਿਆਰਪੁਰ ਤੋਂ ਅਸ਼ਵਨੀ ਕੁਮਾਰ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।